अच्छा इहदी डिमांड किन्नी कर रहे हो तुसीं? इहदी डिमांड कर रहे हां 1.5 ਗਾਖਾਂ ਕੋਲ ਤੇ ਪਿਆਰ ਮੁਹੱਬਤ ਦਾ ਰੇਟ ਕਿੰਨਾ ਹੋਣਾ ਅਗਰ ਕੋਈ ਦੋਸਤ ਵੀਡੀਓ ਵੇਖ ਕੇ ਤੁਹਾਡੇ ਨਾਲ ਰਾਬਤਾ ਕਰਨਾ ਨੀਲੀ ਦੀ ਨਸਲ ਹੈ ਉਹ ਵੀ ਨੀਲੀ ਦੀ ਹੈ ਤੇ ਉਹ ਮੂੰਹ ਚੁਕੀ ਹੈ ਮੂੰਹ ਦੁੰਦੀ ਹੈ ਜੀ ਮੂੰਹ ਚ ਦੁੰਦੀ ਹੈ ਤੇ ਵਜ਼ਨ ਕਿੰਨਾ ਹੈ ਵਜ਼ਨ ਹੁੰਦਾ 4 ਮਣੇ ਡਿਮਾਂਡ ਗਾਖਾਂ ਕੋਲ ਕਿੰਨੀ ਕਰ ਰਹੇ ਹੋ 1-20 ਜੀ ਤੇ ਆਖਰੀ ਰੇਟ ਰਿਆਇਤ ਕਰਕੇ ਫੁੱਲ ਪਿਆਰ ਮੁਹੱਬਤ ਦਾ ਰੇਟ ਕਿੰਨਾ ਹੋ ਜਾਣਾ ਤੁਸੀਂ ਨੈਟ ਤੇ ਚਾੜਨੀ ਹੈ ਜੀ ਜੀ ਸਾਨੂੰ ਅਸੀਂ ਤਾਂ ਪਤਾ ਹੈ ਅਸਾਂ ਤੁਹਾਡੇ ਨਾਲ ਗਲਤ ਮੋਲ ਕਰੀਏ ਸਾਨੂੰ ਕਿਸੇ ਨੇ ਪੁੱਛਣਾ ਨਹੀਂ ਸਾਨੂੰ ਕਿਸੇ ਨੇ ਫੋਨ ਨਹੀਂ ਕਰਨਾ ਬਿਲਕੁਲ LudanMandi.pk चैनल देखने वाले तमाम उस दोस्तों साडे तरफों अस्सलाम वालेकुम दोस्तों लुडन मंडी की ताज़ा तरीन सूरत हाल तुहाड़े तक पहुँचावन वास्ते असं इस वक्त आ चुके हैं लुडन मंडी के उस हिस्से दे विच जिस जगह के लोग झोटियां ते कटियां लेके आए हुए हैं LudanMandi.pk चैनल एक ऐसा चैनल है जिदे ते कुछ भी खुफिया या छुपाया नहीं जाता बल्कि खरीदारों को डायरैक्ट व्यापारियों नाल मिलवा दिता जाता है अगर तुम मिडल मैन तो अपनी जान छुड़वाना चाहते हो तो इस चैनल को जरूर सबसक्राइब कर लो ठीक है जी असं मजीद इन्होंने भाइयों गल करने कि अज के रेट वो की मंग रहे हैं तो बाकी तफसील वास्ते असं उन्होंने को चलने अस्सलाम वालेकुम जी वालेकुम अस्सलाम जी की नाम तुहाडा भाई उमर दराज अच्छा उमर दराज साहब झोटियां लैके आए हो कारोबार करते हो बिजनेस करते हो जी मतलब भी किसी दोस्त नूं बहुत इलावा भी झोटियां चाहिए होवे तो तुसीं उन्होंने दे सकते हो जी दे सकदे किन्ने क नग लैके आए हो अज तकरीबन 14 के लैके आए 14 एक नग लैके आए अच्छा असं यदि गल करिए जी झोटी तुम फड़ी हुई है ये कि नसल की है ये नीली की नसल नीली की नसल है यानी कि इलाका नीली का जेडे भी दोस्त लैके आते हैं नीली दियाँ ही झोटियाँ जगह पर मौजूद होंगे ने जी अच्छा तो मूँह चुकी है दुंदी है चौगी की कंडीशन दुंदी है अच्छा दुंदी है वजन किन्ना है वजन तकरीबन इंदा है कोई 4 मन अच्छा नवे दुध होने चुकी कंडीशन है हो गई है या मजीद ये कोई अनकरीब हैगी है करीब है यानी कि कोई अगर ब्रीडर के नाल खड़ा किसी टाइम भी हो सकती है अच्छा इहदी डिमांड कितनी कर रहे हो तुसीं इहदी डिमांड कर रहे हैं 1.5 ग्राहकों को ते प्यार मुहब्बत का रेट कितना होना अगर कोई दोस्त वीडियो देख के तुहाडे नाल राबता करना चाहे तो उन्होंने कितनी किरायत करोगे उन तकरीबन दे देंगे 1,20,000 जी 1,20,000 साढ़े भरा ने फाइनल रेट यदा अनाउंस करता जी अगर किसी दोस्त इन्हों की झोटी पसंद होवे तो असं मोबाइल नंबर भी तुहाडे नाल शेयर करवा देने अच्छा जी दूसरे नंबर जो झोटी फड़ी हुई है ये कि नसल है ये भी नीली की नसल है ये भी नीली की है तो मूँह चुकी है दुंदी है मूँह च दुंदी है तो वजन कितना वजन इंदा है तकरीबन इंदा 4 मन है ये भी 4 मन है जी इहदी डिमांड कितनी करते हो इंदी 1.45 1.45 तो प्यार मुहब्बत वाला रियायत ना रेट तुसी अनाउंस करो वो कितना होना तकरीबन 15 कर देंगे 1.15 फाइनल रेट है जी इहदे च मजीद कोई है गुंजाइश तो वो भी फाइनल फाइनल अच्छा तीसरे नंबर से जी झोटी है वह मूँह चुकी है वह मूँह दुंदी है मूँह च दुंदी वजन कितना है वजन तकरीबन 3.5 मन है 3.5 मन वजन है उहदी डिमांड कितनी कर रहे हो तकरीबन इहदा मांग रहे हैं 1,30,000 रुपया तो आखिरी रेट कितना हो जाना फाइनल है 15 हो जाएगा अच्छा इहदा भी 15 हो जाना है जी ठीक हो गया अगे जी भूरे रंग की खड़ी है कट्टी जी उहदे बारे की कहंदे हो नसल कि नीली की नसल है वह भी नीली की है तो मूँह चुकी है मूँह दुंदी है जी मूँह च दुंदी है तो वजन कितना है वजन होंगे 4 मन है 4 मन है डिमांड कितनी कर रहे हो गाहक को ਗਾਗਾ ਕੋਲ ਫਿਲਹਾਲ 1.5 ਮੰਗ ਰਹੇ ਹਾਂ ਅਤੇ ਆਖਰੀ ਰੇਟ ਤੁਹਾਡਾ ਕੀ ਇਰਾਦਾ ਕਿੰਨੇ ਤੱਕ ਸੇਲ ਕਰਨੀ ਹੈ ਪਿਆਰ ਮੁਹੱਬਤ ਦਾ ਰੇਟ 15-20 1.15 ਫਾਈਨਲ ਜੀ ਠੀਕ ਹੋ ਗਿਆ ਅੱਛਾ ਮੋਬਾਈਲ ਨੰਬਰ ਅਗਰ ਸਾਡੇ ਦੋਸਤਾਂ ਨੂੰ ਸ਼ੇਅਰ ਕਰਨਾ ਚਾਹੋ ਤਾਂ ਤੁਹਾਡਾ ਮੋਬਾਈਲ ਨੰਬਰ ਕੀ ਹੈ 0303-37-3981 981 ਤੁਹਾਡੀ ਸਕਰੀਨ 'ਤੇ ਇਸ ਬਾਈ ਦਾ ਮੋਬਾਈਲ ਨੰਬਰ ਆ ਚੁੱਕਾ ਹੈ ਜੀ ਅਗਰ ਇਹਨਾਂ ਦੀ ਝੋਟੀਆਂ ਅਤੇ ਇਹਨਾਂ ਦੇ ਰੇਟ ਪਸੰਦ ਹੋਣ ਤਾਂ ਇਸ ਨੰਬਰ 'ਤੇ ਰਾਬਤਾ ਕਰਕੇ ਤੁਸੀਂ ਇਹਨਾਂ ਕੋਲ ਖਰੀਦਦਾਰੀ ਕਰ ਸਕਦੇ ਹੋ ਮਜ਼ੀਦ ਸਾਡੇ ਦੋਸਤ ਇੱਥੇ ਝੋਟੀਆਂ ਲੈ ਕੇ ਆਏ ਨੇ ਤੁਸੀਂ ਅਗਰ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਕਿਉਂਕਿ ਇਸ ਚੈਨਲ 'ਤੇ ਕੁਝ ਵੀ ਖੁਫੀਆ ਨਹੀਂ ਰੱਖਿਆ ਜਾਂਦਾ ਬਲਕਿ ਖਰੀਦਦਾਰਾਂ ਨੂੰ ਡਾਇਰੈਕਟ ਵਪਾਰੀਆਂ ਨਾਲ ਮਿਲਵਾ ਦਿੱਤਾ ਜਾਂਦਾ ਹੈ ਤਾਂ ਕਿ ਉਹ ਆਪਣਾ ਬਾਰਗੇਨਿੰਗ ਕਰਕੇ ਆਪਣੇ ਇਹਨਾਂ ਭਾਈਆਂ ਕੋਲ ਖਰੀਦਦਾਰੀ ਕਰ ਸਕਣ ਅਸਲਾਮ ਅਲੈਕੁਮ ਜੀ ਵਾਲੇਕੁਮ ਅਸਲਾਮ ਕੀ ਨਾਮ ਤੁਹਾਡਾ ਭਾਈ ਜਾਨ ਮੁਹੰਮਦ ਨਾਸਰ ਮੁਹੰਮਦ ਨਾਸਰ ਅੱਛਾ ਨਾਸਰ ਸਾਹਿਬ ਝੋਟੀਆਂ ਦਾ ਪ੍ਰੋਪਰ ਕਾਰੋਬਾਰ ਕਰਦੇ ਹੋ ਬਿਜ਼ਨਸ ਕਰਦੇ ਹੋ ਜੀ ਬਿਜ਼ਨਸ ਯਾਨੀ ਕਿ ਕਿਸੇ ਦੋਸਤ ਨੂੰ ਬਹੁਤ ਤੋਂ ਇਲਾਵਾ ਵੀ ਚਾਹੀਦੀ ਹੋਵੇ 15-20 ਨਗ ਤੇ ਤੁਸੀਂ ਦੇ ਸਕਦੇ ਹੋ ਕੋਈ ਮਸਲਾ ਨਹੀਂ ਜੀ ਇਸ ਟਾਈਮ ਚਾਹੀਦਾ ਹੋਣਾ ਉਸ ਟਾਈਮ ਮਿਲ ਬਿਲਕੁਲ ਜੀ ਠੀਕ ਹੋ ਗਿਆ ਇਸ ਝੋਟੀ ਦੇ ਬਾਰੇ ਅਸੀਂ ਗੱਲ ਕਰਨੇ ਆ ਕਿਹੜੀ ਨਸਲ ਹੈ ਜੀ ਨੀਲੀ ਹੈ ਨੀਲੀ ਦੀ ਹੈ ਮੂੰਹ ਚੁਕੀ ਹੈ ਦੁੰਦੀ ਮੂੰਹ ਚ ਦੁੰਦੀ ਹੋ ਚੁਕੀ ਹੈ ਅੱਛਾ ਵਜ਼ਨ ਕਿੰਨਾ ਹੈ ਵਜ਼ਨ ਆਇਆ ਤਕਰੀਬਨ 5 ਮਨ 5 ਮਨ ਵਜ਼ਨ ਹੈ ਡਿਮਾਂਡ ਕਿੰਨੀ ਗਾਹਕਾਂ ਕੋਲ ਕਰ ਰਹੇ ਹੋ ਤੇ ਪਿਆਰ ਮੁਹੱਬਤ ਦਾ ਰੇਟ ਸਾਨੂੰ ਉਹ ਵੀ ਦੱਸ ਦਿਓ ਕਿੰਨਾ ਕਰਨਾ ਜੀ ਮੁੱਲ 1,50,000 ਕਰਦੇ ਪਏ ਫਾਈਨਲ 1-20 1-20 ਫਾਈਨਲ ਰੇਟ ਹੋ ਜਾਣਾ ਠੀਕ ਹੋ ਗਿਆ ਜੀ ਦੂਸਰੇ ਨੰਬਰ ਤੇ ਤੁਸੀਂ ਝੋਟੀ ਇੱਕ ਫੜੀ ਹੋਈ ਹੈ ਉਹਦੇ ਬਾਰੇ ਵੀ ਅਸੀਂ ਤੁਹਾਡੇ ਨਾਲ ਗੱਲ ਕਰਨੇ ਆ ਅੱਛਾ ਇਹ ਝੋਟੀ ਕਿਹੜੀ ਨਸਲ ਦੀ ਹੈ ਇਹ ਸਾਰੀਆਂ ਨੀਲੀ ਦੀਆਂ ਨੀਲੀ ਦੀਆਂ ਯਕੀਨਨ ਮੈਂ ਤਸਦੀਕ ਆਸਤੇ ਪੁੱਛਣਾ ਕਿ ਸਾਡੇ ਦੋਸਤ ਜਿਹੜੀ YouTube ਤੇ ਮੁਲਕ ਦੇ ਦੂਸਰੇ ਕੋਨਾ 'ਚ ਵੇਖਦੇ ਨੇ ਨਾ ਉਹਨਾਂ ਨੂੰ ਤਸੱਲੀ ਹੋ ਜਾਵੇ ਕਿ ਵਾਕਈ ਇਸ ਮੰਡੀ ਤੇ ਨੀਲੀ ਦੀਆਂ ਝੋਟੀਆਂ ਆਉਂਦੀਆਂ ਨੇ ਅੱਛਾ ਇਹਦੇ ਬਾਰੇ ਅਸੀਂ ਗੱਲ ਕਰੀਏ ਤੇ ਮੂੰਹ ਚੁੱਕੀ ਹੈ ਇਹ ਚੌਗੀ ਹੈ ਮੂੰਹ 'ਚ ਚੌਗੀ ਹੋ ਚੁੱਕੀ ਹੈ ਅੱਛਾ ਤੇ ਵਜ਼ਨ ਕਿੰਨਾ ਇਹਦਾ ਵਜ਼ਨ ਇਹਦਾ 6 ਮਨ 6 ਮਨ ਵਜ਼ਨ ਤੁਸੀਂ ਇਹਦਾ ਦੱਸ ਰਹੇ ਹੋ ਤੇ ਡਿਮਾਂਡ ਕਿੰਨੀ ਕਰ ਰਹੇ ਹੋ ਤੇ ਆਖਰੀ ਰੇਟ ਕਿੰਨਾ ਹੋਣਾ ਹੈ ਫਾਈਨਲ 1-30 ਇੱਕ
450 इस बाई का मोबाइल नंबर स्क्रीन पर आ चुका है जी। अगर इन जोटियां रेट पसंद हो इस नंबर से रबता करके इन्होंने को खरीदारी कर सकते हो। लुडन मंडी च आयो, इलाका केड़ा रिहायश केड़े इलाके दी? या लुडानी है। लुडन के मुकामी हो, जिस इलाके दे जिला विहाड़ी का इलाका है जी। लुडन के हर बुधर दिन मंडी लगती है। अगर कोई दोस्त बहुत इलावा आना चाहे तो इन्होंने भाइयों की रिहायश इतनी है, तो इन्हों को छोटियां मिल सकदियां ने। असी जी कोशिश करना किसी होर भाई नाल गल करिए ताकि जोटियां के बारे तफसील ले जा सके, साढ़े दोस्तों ज़्यादा तो ज़्यादा इन्फॉर्मेशन मालूमात पहुँच सके। अस्सलाम वालेकुम जी। वालेकुम सलाम। की नाम तुहाडा जी? इम्तियाज। अच्छा इम्तियाज भाई, तुसी जिहड़ियां झोटियां ने इन्हां दा कारोबार करदे हो, बिजनेस करदे हो? बिजनेस करदे हो, यानी कि किसी दोस्त नूं बहुत इलावा भी चाहिए हो, मैं तुसी दे सकदे हो? दे सकने। बिल्कुल ठीक हो गया। ऐ झोटी दे बारे अगर गल कीती जावे, किहड़ी नसल है? नीली दी। नीली दी है। अच्छा मुँह चुकी है? दुंदी। दुंदी है। वजन किन्ना आइडिया तुहाडा की है, वजन किन्ना होना? 5.5 मन। 5.5 मन है। डिमांड गाहक कोल किन्नी कर रहे? 20। ते आखिरी रेट रियायत करके फुल प्यार मुहब्बत दा रेट किन्ना हो जाना? 5-10 दी लगस। हाँ जी 1-10 तक हो जानी है। 1-10 साढ़े भरा ने फाइनल रेट अनाउंस करता जी। अगर दूसरे नंबर से असं जोटी की गल करिए, जी दूसरे नंबर से फड़ी हुई है, ये मुँह चुकी है? दुंदी। ये दुंदी हो चुकी है। तो वजन वो घट लग रहा कि 5 मन वजन है। डिमांड कि कर रहे हो, तो आखिरी रेट कि होना? 1,05,000 आखिरी रेट ही है। ये मजीद भी गुंजाइश है? नहीं, गुंजाइश नहीं हो सकती जी। 1,05,000 साढ़े भरा ने फाइनल रेट अनाउंस करता। मोबाइल नंबर साढ़े दोस्तों अगर शेयर करना चाहो तो मोबाइल नंबर की? 0300-4723-30 4723-30 स्क्रीन पर इस बाई का मोबाइल नंबर आ चुका है जी। अगर इन्हों की जोटियां रेट पसंद हो इस नंबर से रबता करके इन्हों को खरीदारी कर सकते हो। कोशिश करने हैं किसी होर भाई नाल गल की जाए, चोटियां के बारे ज़्यादा तो ज़्यादा इन्फॉर्मेशन थोड़े तक पहुँचाई जा सके। अस्सलामुअलैकुम जी। वालेकुम सलाम। की नाम थोड़ा भाई? सलमान। सलमान? हाँ जी। अच्छा सलमान साहब, चोटियां का प्रॉपर कारोबार कर दियो, बिजनेस कर दियो, जरा इतने बाहर लेके आ जाओ। अच्छा कारोबार कर दियो, बिजनेस कर दियो? हाँ जी। अच्छा यानी कि किसी दोस्त को बहुत इलावा भी जोटियां चाहिए हो, मैं तुसी उन्हें दे सकते हो? हाँ जी दे सकते। दे सकते हो। जोटी के बारे गल की जाए जी, तुसी फड़ी हुई है, किहड़ी नसल है? नीली दी नसल। नीली दी नसल है। मुँह चुकी है? खीरी। खीरी है जी। अच्छा वजन किन्ना आइडिया है, वजन का दस दो सानू, किन्ना वजन है? वजन आया 4 मन। 4 मन वजन दस रहे हो। गाहकों को डिमांड किन्नी कर रहे हो, तो आखिरी रेट किन्ना होना? 1.5। तो प्यार मुहब्बत का रेट सानू वो भी दस दो, साढ़े भरावान किन्ना कर लोगे? 15 कर लो। ठीक हो गया जी। साढ़े भाई ने फाइनल रेट अनाउंस करता जी। दूसरे नंबर की जोटी जी खड़ी, वो बारे अगर गल की जाए, ज़्यादा वजन लग रही है, मुँह चु भी की है, की कंडीशन? खीरी। खीरी है। वजन किन्ना है? वजन एदा 5 मन है। 5 मन दे हेठ उत्ते जी, एदा करीब करीब फाइनल है? पक्का वजन तुसी दस रहे हो? 5 मन दे हेठ उत्ते होगी। हेठ उत्ते हो सकदा है जी। अच्छा डिमांड किन्नी कर रहे हो गाहकां कोलों, उत्ते रियायत नाल किन्ना हो सकदा है? 1.35 कर रहे हैं। ते प्यार मुहब्बत दा रेट किन्ना? 1.5 कर रहे हैं। 1.5 साढ़े भरा ने जी फाइनल रेट अनाउंस करता। तुसी जोटियां भी इन्हां भाइयां दी चैक कर लईयां ने। अगर इन्हां दे रेट ते जोटियां पसंद होन ते मोबाइल नंबर सानू दसो, मोबाइल नंबर की तुहाडा? 0304-5705-72 75-82 तुहाडी स्क्रीन ते इस बाई दा मोबाइल नंबर आ चुका है जी। अगर इन्हां दी जोटियां ते रेट पसंद होन इस नंबर ते राबता करके तुसी इन्हां कोल खरीदारी कर सकदे हो। लुडन मंडी च आयो, पिछे इलाका केड़ा, रिहायश केड़े इलाके दी? कच्ची पक्की। कच्ची पक्की जी, जिला विहाड़ी दा इलाका है। लुडन तो तकरीबन 15 किलोमीटर दे फासले ते इन्हां भाइयां दी रिहायश है। अगर कोई दोस्त मुल्क दे किसे कोने तो इस जगह ते आना चाहे, जिला विहाड़ी तो अगे तकरीबन 28 किलोमीटर दे फासले ते इह मंडी हर बुध वाले दिन लगदी है, लुडन मंडी। इस जगह ते आके तुसी इत्थे खरीदारी कर सकदे हो। काफ़ी तादाद लोग अपनी अपनी जोटियां कटियां लैके इस मंडी दे आए हुए ने। अस्सलाम वालेकुम जी। वालेकुम सलाम। की नाम भाई जान तेरा? मोहम्मद अजहर। मोहम्मद अजहर। अच्छा अजहर साहब, चोटियां का प्रॉपर बिजनेस करते हो या घर दियां पालियां लैके आए हो? बिजनेस करना है। बिजनेस करते हो, यानी कि किसी दोस्त को बहुत तो इलावा भी चाहिए हो, तो जोटियां दे सकते हो? दे सकते हैं। बिल्कुल जी, कमाल हो गया। किसी दोस्त को बहुत तो इलावा भी जोटियां इस तरह दियां 30-40 नग चाहिए हो, रिक्वायरमेंट पूरी कर लोगे? हाँ जी कर लवेंगे। कर लेंगे जी। अच्छा जोटी के बारे असं गल करने हैं, ये कौन सी नस्ल है? ए नीली दी नसल है। नीली दी नसल है। मुँह चुकी है? दुंदी है। मुँह च दुंदी है जी। अच्छा मुँह च दुंदी है। वजन किन्ना है? एदा वजन है 5 मन। 5 मन वजन है। डिमांड किन्नी कर रहे हो, गाहकों को किन्ना रेट मांग रहे हो? एदी डिमांड 1.35 कर रहे हैं। ते रियायत नाल प्यार मुहब्बत दा रेट साढ़े दोस्तों नूं शेयर कर दो, वो भी किन्ना होना फुल रियायत नाल? फुल रियायत नाल 1.20 दी। 1.20 साढ़े भरा ने फाइनल रेट अनाउंस कर दिता जी। दूसरे नंबर ते चोटी खड़ी है, ये बारे असीं तुहाडे नाल गल करने हैं, ये मुँह चुकी है? ये दुंदी है। ये भी दुंदी है। वजन किन्ना है? इहदा वजन 4.5 मन। 4.5 मन वजन तुसी दस रहे हो। डिमांड किन्नी कर रहे हो गाहकां कोलों? 1.5।
एक पंजी रियायत फुल रियायत कंसेशन करके कितना होना एक दस साढ़े भरा ने फाइनल रेट अनाउंस करता जी अगर मोबाइल नंबर साढ़े दोस्तों को शेयर कर दो मोबाइल नंबर की 0348 98 835 835 ਤੁਹਾਡੀ ਸਕਰੀਨ ਤੇ ਇਸ ਬਾਈ ਦਾ ਮੋਬਾਈਲ ਨੰਬਰ ਆ ਚੁੱਕਾ ਜੀ ਅਗਰ ਇਹਨਾਂ ਦੀ ਜੋੜੀਆਂ ਦੇ ਰੇਟ ਪਸੰਦ ਹੋਣ ਇਸ ਨੰਬਰ ਤੇ ਰਾਬਤਾ ਕਰਕੇ ਤੁਸੀਂ ਇਹਨਾਂ ਕੋਲ ਖਰੀਦਦਾਰੀ ਕਰ ਸਕਦੇ ਹੋ ਲੁੱਡਨ ਦੇ ਮਕਾਮੀ ਹੋ ਜਾਂ ਬਾਹਰ ਦੇ ਇਲਾਕੇ 'ਚ ਰਹਿ ਸਕਦੇ ਕਿਹੜੀ ਜਗ੍ਹਾ ਦੀ ਲੁੱਡਨ ਦੇ ਨਾਲ ਹੀ ਬਾਬਾ ਨਾਦਰ ਵਲੀ ਜੀ ਇੱਥੋਂ 12 ਕਿਲੋਮੀਟਰ ਦੇ ਫਾਸਲੇ 'ਤੇ ਇਹਨਾਂ ਬਾਈਆਂ ਦੇ ਰਿਹਾਇਸ਼ ਜ਼ਿਲ੍ਹਾ ਵਿਹਾੜੀ ਦੇ ਇਲਾਕੇ ਲੁੱਡਨ ਦੇ ਵਿੱਚ ਹਰ ਬੁੱਧ ਵਾਲੇ ਦਿਨ ਇਹ ਮੰਡੀ ਲੱਗਦੀ ਹੈ ਅਗਰ ਕੋਈ ਦੋਸਤ ਮਿਲ ਜਾਵੇ ਜੀ ਬਹੁਤ ਤੋਂ ਇਲਾਵਾ ਹੀ ਜੋੜੀਆਂ ਚਾਹੀਦੀਆਂ ਬਹੁਤ ਤੋਂ ਇਲਾਵਾ ਵੀ ਬਾਈਆਂ ਕੋਲ ਮਿਲ ਸਕਦੀ ਹੈ ਜੀ ਕਾਰੋਬਾਰ ਕਰਦੇ ਨੇ ਬਿਜ਼ਨਸ ਕਰਦੇ ਨੇ ਖਰੀਦਦਾਰੀ ਕਰਕੇ ਆਪਣੇ ਪੁਆਇੰਟ ਤੇ ਰੱਖਦੇ ਨੇ ਅਸਲਾਮ ਅਲੈਕੁਮ ਜੀ ਵਾਲ ਸ਼ਾਮ ਕੀ ਨਾਂ ਤੁਹਾਡਾ ਜੀ ਨਜ਼ਰ ਅਹਿਮਦ ਜੀ ਜੀ ਅੱਛਾ ਨਜ਼ਰ ਸਾਹਿਬ ਚੋਟੀਆਂ ਦਾ ਪ੍ਰੋਪਰ ਕਾਰੋਬਾਰ ਕਰਦੇ ਹੋ ਬਿਜ਼ਨਸ ਕਰਦੇ ਹੋ ਬਿਜ਼ਨਸ ਕਰਨਾ ਬਿਜ਼ਨਸ ਕਰਦੇ ਨੇ ਯਾਨੀ ਕਿ ਅੱਜ ਕਿੰਨੇ ਕਨਾਗ ਲੈ ਕੇ ਆਇਓ ਅੱਜ ਕੀ ਹੈ ਨਾ ਸਾਡੇ ਕੋਲ 30 ਕਨਾਗ 30 ਨਾਗ ਨੇ ਯਾਨੀ ਕਿ ਤੁਸੀਂ ਵਸੀ ਪੈਮਾਨੇ ਤੇ ਬਿਜ਼ਨਸ ਕਰ ਰਹੇ ਹੋ ਕਾਰੋਬਾਰ ਕਰਦੇ ਹੋ ਕਿਸੇ ਦੋਸਤ ਨੂੰ 40-50 ਨਾਗ ਚਾਹੀਦਾ ਹੋਵੇ ਤੇ ਤੁਸੀਂ ਦੇ ਸਕਦੇ ਹੋ ਦੇ ਸਕਦੇ ਹਾਂ ਬਿਲਕੁਲ ਜੀ ਕਮਾਲ ਹੋ ਗਿਆ ਇਹਦੇ ਬਾਰੇ ਗੱਲ ਕਰਨੇ ਆ ਜਿਹੜੀ ਪਹਿਲੇ ਨੰਬਰ ਦੀ ਜੋਟੀ ਤੁਸੀਂ ਫੜੀ ਹੋਈ ਹੈ ਹਾਂਜੀ ਹਾਂਜੀ ਇਹ ਕਿਹੜੀ ਨਸਲ ਹੈ ਇਹ ਨਸਲ ਨੀਲੀ ਹੈ ਜੀ ਨੀਲੀ ਹੈ ਮੂੰਹ ਚੁੱਕੀ ਹੈ ਮੂੰਹ ਤੇ ਖੀਰੀ ਹੈ ਜੀ ਖੀਰੀ ਹੈ ਵਜ਼ਨ ਕਿੰਨਾ ਜੀ ਵਜ਼ਨ ਇਹਦਾ 4.5 ਮਣ ਜੀ 4.5 ਮਣ ਵਜ਼ਨ ਦੱਸ ਰਹੇ ਹੋ ਗਾਹਕ ਕੋਲ ਡਿਮਾਂਡ ਕਿੰਨੀ ਕਰ ਰਹੇ ਹੋ ਡਿਮਾਂਡ ਨਹੀਂ ਕੋਈ 95 ਹੈ ਜੀ 95 ਡਿਮਾਂਡ ਕਰ ਰਹੇ ਹੋ ਤੇ ਆਖਰੀ ਰੇਟ ਕਿੰਨਾ ਹੋਣਾ ਪਿਆਰ ਮੁਹੱਬਤ ਵਾਲਾ ਰੇਟ 90 ਹੋ ਜਾਸੀ ਜੀ 90 ਭਾਈ ਸਾਡੇ ਨੇ ਫਾਈਨਲ ਰੇਟ ਅਨਾਉਂਸ ਕਰਤਾ ਜੀ ਦੂਸਰੇ ਨੰਬਰ ਤੇ ਚੋਟੀ ਤੁਹਾਡੇ ਕੋਲ ਇਹ ਲਈਏ ਜੀ ਇਹਦੇ ਬਾਰੇ ਅਗਰ ਗੱਲ ਕੀਤੀ ਜਾਵੇ ਤੇ ਇਹ ਮੂੰਹ ਚੁਕੀ ਹੈ ਖੀਰੀ ਖੀਰੀ ਮੂੰਹ ਚੋ ਤੇ ਵਜ਼ਨ ਕਿੰਨਾ 3 ਮਣ ਜੀ 3 ਮਣ ਵਜ਼ਨ ਹੈ ਡਿਮਾਂਡ ਕਿੰਨੀ ਕਰ ਰਹੇ ਹੋ ਗਾਹਕ ਕੋਲ ਡਿਮਾਂਡ ਇਹਨਾਂ ਦੀ ਇਹ ਮੰਗਦੇ ਤਾਂ ਅਸੀਂ 70 ਰੁਪਏ 65 ਦੀ ਮਿਲ ਜਾਸ ਤਾਂ 65 ਫਾਈਨਲ ਰੇਟ ਹੈ 60 ਤੱਕ ਹੋ ਸਕਦੀ ਗੁੰਜਾਇਸ਼ ਮਜ਼ੀਦ ਤੁਸੀਂ 5 ਸੰਗ ਦੀ ਜੀ 65 ਤੱਕ ਹੀ ਹੋਣੀ 65 ਤੱਕ ਹੋਣੀ ਹੈ ਜੀ ਅੱਛਾ ਇਹਦਾ ਤੁਸੀਂ ਆਪਣਾ ਮੋਬਾਈਲ ਨੰਬਰ ਸਾਡੇ ਦੋਸਤਾਂ ਨੂੰ ਸ਼ੇਅਰ ਕਰ ਦਿਓ ਮੋਬਾਈਲ ਨੰਬਰ ਕੀ 0308 ਜੀ 9848 508 ਤੁਹਾਡੀ ਸਕਰੀਨ ਤੇ ਇਸ ਬਾਈ ਦਾ ਮੋਬਾਈਲ ਨੰਬਰ ਆ ਚੁੱਕਾ ਹੈ ਜੀ ਅਗਰ ਇਹਨਾਂ ਦੇ ਰੇਟ ਤੇ ਜੋੜੀਆਂ ਪਸੰਦ ਹੋਣ ਇਸ ਨੰਬਰ ਤੇ ਰਾਬਤਾ ਕਰਕੇ ਤੁਸੀਂ ਇਹਨਾਂ ਕੋਲ ਖਰੀਦਦਾਰੀ ਕਰ ਸਕਦੇ ਹੋ ਜੋਟੀ ਤੁਹਾਡੇ ਕੋਲ ਤੀਸਰੀ ਵੀ ਰਹਿ ਗਈ ਇਹਦੇ ਬਾਰੇ ਗੱਲ ਕਰ ਲੈਂਦੇ ਆ ਇਹ ਮੂੰਹ ਚੁੱਕੀ ਹੈ ਇਹ ਜੀ ਮੂੰਹ ਜੁਏ ਖੀਰੀ ਹੈ ਮੂੰਹ ਚੁੱਕੀ ਹੈ ਵਜ਼ਨ ਕਿੰਨਾ ਹੋ ਚੁੱਕਿਆ ਹੈ ਇਹਦਾ ਜੀ 4 ਮਣ ਜੀ 4 ਮਣ ਹੈ ਡਿਮਾਂਡ ਕਿੰਨੀ ਕਰ ਰਹੇ ਹੋ ਡਿਮਾਂਡ ਇਹਦੀ ਜੀ ਮਾਰ ਇਹਦਾ ਹੀ 95 ਕਰ ਦਿਓ ਆਖਰੀ ਰੇਟ ਫਾਈਨਲ ਰੇਟ ਅੱਛਾ ਫਾਈਨਲ ਰੇਟ ਸਾਡੇ ਭਰਾ ਨੇ 90 ਅਨਾਊਂਸ ਕਰਤਾ ਜੀ ਤਫਸੀਲ ਇਹਨਾਂ ਦੀ ਤੁਹਾਡੇ ਕੋਲ ਪਹਿਲੇ ਵੀ ਆ ਚੁੱਕੀ ਹੈ ਮੋਬਾਈਲ ਨੰਬਰ ਵੀ ਆ ਚੁੱਕਾ ਹੈ ਤੇ ਮੇਰੇ ਖਿਆਲ ਹੈ ਕਿ ਇਤਨੀ ਇਨਫੋਰਮੇਸ਼ਨ ਕਾਫੀ ਹੈ ਕਿਸੇ ਦੋਸਤ ਨੂੰ ਤੁਹਾਡੇ ਤੱਕ ਪਹੁੰਚਣ ਵਾਸਤੇ ਅਸਲਾਮ ਅਲੈਕੁਮ ਵਾਲੇਕੁਮ ਕੀ ਨਾਂ ਤੁਹਾਡਾ ਭਾਈ ਅੱਲਾ ਰੱਖ ਅੱਛਾ ਅੱਲਾ ਰੱਖ ਸਾਹਿਬ ਜੋੜੀਆਂ ਦਾ ਪ੍ਰੋਪਰ ਕਾਰੋਬਾਰ ਕਰਦੇ ਹੋ ਬਿਜ਼ਨਸ ਕਰਦੇ ਹੋ ਜੀ ਜੀ ਅੱਛਾ ਯਾਨੀ ਕਿ ਕਿਸੇ ਦੋਸਤ ਨੂੰ ਬਹੁਤ ਤੋਂ ਇਲਾਵਾ ਵੀ ਜੋੜੀਆਂ ਚਾਹੀਦੀ ਹੋਵੇ ਤੁਸੀਂ ਦੇ ਸਕਦੇ ਹੋ ਦੇ ਸਕਦੇ ਹੋ ਬਿਲਕੁਲ ਜੀ ਕਮਾਲ ਹੋ ਗਿਆ ਕਿੰਨੇ ਕਨਾਗ ਲੈ ਕੇ ਆਏ ਹੋ ਅੱਜ ਅਸੀਂ 4 ਨਾਗ 4 ਨਾਗ ਲੈ ਕੇ ਆਏ ਹੋ ਰੇਟਾਂ ਦੇ ਬਾਰੇ ਜ਼ਰਾ ਸਾਨੂੰ ਤਫਸੀਲ ਦੱਸ ਦਿਓ ਕਿ ਅੱਜ ਦੇ ਰੇਟ ਤੁਸੀਂ ਕਿੰਨੀ ਡਿਮਾਂਡ ਕਰ ਰਹੇ ਹੋ ਤੇ ਆਖਰੀ ਰੇਟ ਕਿੰਨਾ ਹੋ ਸਕਦਾ ਜੀ ਇਹਨਾਂ ਭਾਈਆਂ ਦੇ ਨਾਲ ਇੱਕ ਹੋਰ ਭਾਈ ਸੀਨੀਅਰ ਆਏ ਹੋਏ ਨੇ ਅਸੀਂ ਉਹਨਾਂ ਨਾਲ ਗੱਲ ਕਰਨੇ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਕੀ ਨਾਂ ਤੁਹਾਡਾ ਜੀ ਜ਼ਫਰ ਇਕਬਾਲ ਅੱਛਾ ਜ਼ਫਰ ਸਾਹਿਬ ਜੋਟੀਆਂ ਦੇ ਬਾਰੇ ਜ਼ਰਾ ਸਾਨੂੰ ਇਨਫੋਰਮੇਸ਼ਨ ਦੇ ਦਿਓ ਕਿ ਇਹ ਜਿਹੜੀ ਜੋਟੀ ਤੁਸੀਂ ਫੜੀ ਹੋਈ ਹੈ ਕਿਹੜੀ ਨਸਲ ਦੀ ਹੈ ਹਾਂਜੀ ਇਹ ਇਥੋਂ ਨੀਲੀ ਦੀ ਆ ਨੀਲੀ ਦੀ ਆ ਇਹ ਮੂੰਹ ਚੁੱਕੀ ਹੈ ਮੂੰਹ ਦੁੰਦੀ ਹੈ ਮੂੰਹ ਚ ਦੁੰਦੀ ਹੈ ਜੀ ਹਾਂਜੀ ਅੱਛਾ ਵਜ਼ਨ ਕਿੰਨਾ ਹੈ ਵਜ਼ਨ ਇਸ ਟਾਈਮ 6 ਮਣ 6 ਮਣ ਵਜ਼ਨ ਹੈ ਡਿਮਾਂਡ ਕਿੰਨੀ ਕਰ ਰਹੇ ਹੋ ਗਾਹਕ ਕੋਲ ਰੇਟ ਮੰਗ ਕਿੰਨਾ ਰਹੇ ਹੋ ਮੰਗ ਰਹੇ ਹਾਂ 1.5 ਲੱਖ 1.5 ਲੱਖ ਆਖਰੀ ਰੇਟ ਕਿੰਨਾ ਹੋਣਾ ਪਿਆਰ ਮੁਹੱਬਤ ਦਾ ਰੇਟ ਉਹ ਵੀ ਸਾਨੂੰ ਦੱਸ ਦਿਓ 1.35 1.35 ਆਖਰੀ ਇਹਦੇ ਵਿੱਚ ਮਜ਼ੀਦ ਕੋਈ ਗੁੰਜਾਇਸ਼ ਹੈ ਤੇ ਸਾਡੇ ਦੋਸਤਾਂ ਨੂੰ ਉਹ ਵੀ ਕਰ ਦਿਓ ਬਸ 2-3 ਛੱਡ ਦੇ ਸਨ ਵੀਰਾਂ ਵਾਸਤੇ ਠੀਕ ਹੋ ਗਿਆ ਜੀ ਮਿਹਰਬਾਨੀ ਬਾਈ ਦੀ ਸਾਡੀ ਰਿਸਪੈਕਟ ਕੀਤੀ ਇੱਜ਼ਤ ਕੀਤੀ ਰੇਟ ਦੇ ਵਿੱਚ ਮਜ਼ੀਦ ਵੀ ਕਨਸੈਸ਼ਨ ਤੁਸੀਂ ਕਰ ਦਿੱਤੀ ਹੈ ਅੱਗੇ ਜਾ ਕੇ ਦੂਸਰੇ ਨੰਬਰ ਤੇ ਜਿਹੜਾ ਨਗ ਖੜਾ ਉਹਦੇ ਬਾਰੇ ਅਸੀਂ ਗੱਲ ਕਰਨੇ ਆ ਉਹ ਮੂੰਹ ਚੁੱਕੀ ਹੈ ਇੱਕੋ ਰੇਟ ਇੱਕੋ ਬਰਾਬਰ ਹੈ ਜੀ ਠੀਕ ਹੋ ਗਿਆ ਚਾਰਾਂ ਦਾ ਬਰਾਬਰ ਰੇਟ ਹੈ ਜੀ ਮਜ਼ੀਦ ਸਾਡੇ ਭਰਾ ਚੈੱਕ ਕਰਵਾ ਰਹੇ ਮੋਬਾਈਲ ਨੰਬਰ ਸਾਨੂੰ ਅਗਰ ਦੱਸਣਾ ਚਾਹੋ ਤੁਹਾਡਾ ਮੋਬਾਈਲ ਨੰਬਰ ਕੀ ਤੁਹਾਡਾ 0346 ਜੀ ਜੀ 1866 384 384 ਤੁਹਾਡੀ ਸਕਰੀਨ ਤੇ ਇਸ ਬਾਈ ਦਾ ਮੋਬਾਈਲ ਨੰਬਰ ਆ ਚੁੱਕਾ ਹੈ ਜੀ ਇਹਨਾਂ ਦੀ ਚਾਰੇ ਜੋਟੀਆਂ ਜਿਹੜੀਆਂ ਕਿ ਤੁਸੀਂ ਵੇਖ ਰਹੇ ਹੋ ਸਕਰੀਨ ਤੇ ਇਹਨਾਂ ਦਾ ਰੇਟ ਵੀ ਤੁਹਾਡੇ ਸਾਹਮਣੇ ਆ ਚੁੱਕਾ ਹੈ ਜੀ ਅਗਰ ਕੋਈ ਦੋਸਤ ਕਿਸੇ ਦੋਸਤ ਨੂੰ ਇਹਨਾਂ ਦੇ ਰੇਟ ਤੇ ਜੋਟੀਆਂ ਪਸੰਦ ਹੋਣ ਤੇ ਨੰਬਰ ਇਸ ਨੰਬਰ ਤੇ ਰਾਬਤਾ ਕਰਕੇ ਤੁਸੀਂ ਇਹਨਾਂ ਕੋਲ ਖਰੀਦਦਾਰੀ ਕਰ ਸਕਦੇ ਹੋ ਅੱਛਾ ਲੁੱਡਨ ਮੰਡੀ 'ਚ ਆਇਓ ਇਲਾਕਾ ਕਿਹੜਾ ਹੈ ਪਹਿਲੇ ਰਿਹਾਇਸ਼ ਕਿਹੜੀ ਜਗ੍ਹਾ ਦੀ ਰਿਹਾਇਸ਼ ਹੈ ਰੱਤਾ ਟਿੱਬਾ ਰੱਤਾ ਟਿੱਬਾ ਜੀ ਜ਼ਿਲ੍ਹਾ ਵਿਹਾੜੀ ਦੇ ਇਲਾਕਾ ਰੱਤਾ ਟਿੱਬਾ ਹੈ ਤਕਰੀਬਨ 15 ਕਿਲੋਮੀਟਰ ਦੇ ਫਾਸਲੇ ਤੇ ਰੱਤਾ ਟਿੱਬਾ ਹੈ ਵਿਹਾੜੀ ਤੋਂ ਅਗਰ ਕੋਈ ਦੋਸਤ ਬਹੁਤ ਤੋਂ ਇਲਾਵਾ ਆ ਕੇ ਇਹਨਾਂ ਕੋਲ ਖਰੀਦਦਾਰੀ ਕਰਨਾ ਚਾਹਵੇ ਤੇ ਰੱਤਾ ਟਿੱਬੇ ਆ ਕੇ ਇਹਨਾਂ ਨੂੰ ਮਿਲ ਸਕਦਾ ਹੈ ਮੁਲਾਕਾਤ ਕਰ ਸਕਦਾ ਖਰੀਦਦਾਰੀ ਵੀ ਕਰ ਸਕਦਾ ਹੈ ਠੀਕ ਹੈ ਜੀ ਮੁਕੰਮਲ ਤਫਸੀਲ ਤੁਹਾਡੇ ਤੱਕ ਆ ਚੁੱਕੀ ਹੈ ਤੇ ਮਜ਼ੀਦ ਕੋਈ ਐਸੀ ਗੱਲ ਬਾਕੀ ਨਹੀਂ ਰਹਿ ਗਈ ਕਿ ਤੁਹਾਨੂੰ ਅਸੀਂ ਕੋਈ ਚੀਜ਼ ਖੁਫੀਆ ਰੱਖੀ ਹੋਵੇ ਜਾਂ ਤੁਹਾਡੇ ਤੱਕ ਨਾ ਪਹੁੰਚਾਈ ਹੋਵੇ ਇੱਥੇ ਮੌਜੂਦ ਦੋਸਤਾਂ ਨਾਲ ਅਸੀਂ ਗੱਲ ਕਰਨੇ ਆ ਕੁਝ ਹੋਰ ਦੋਸਤ ਵੀ ਸਾਡੇ ਭਰਾ ਇੱਥੇ ਲੈ ਕੇ ਆਏ ਹੋਏ ਨੇ ਅਸਲਾਮ ਅਲੈਕੁਮ ਜੀ ਵਾਲੇਕੁਮ ਅਸਲਾਮ ਸਰ ਕੀ ਨਾਂ ਹੈ ਤੁਹਾਡਾ ਜੀ ਮੇਰਾ ਨਾਮ ਮੁਸ਼ਤਾਕ ਹੈ ਸਰ ਅੱਛਾ ਮੁਸ਼ਤਾਕ ਭਾਈ
ਵਪਾਰ ਕਰਦੇ ਹੋ, ਕਾਰੋਬਾਰ ਕਰਦੇ ਹੋ, ਕਿੰਨੇ ਕੁ ਨਗ ਲੈ ਕੇ ਆਏ ਹੋ? ਸਾਡੇ ਕੋਲ ਹੈ ਤਕਰੀਬਨ 12-14 ਨਗ ਖੋਖਣਾ 12-14 ਨਗ ਖੜੇ ਨੇ। ਅੱਛਾ, ਇਹਦੇ ਬਾਰੇ ਅਸੀਂ ਗੱਲ ਕਰਨੇ ਆ, ਮੂੰਹ ਚੁੱਕੀ ਹੈ ਜੀ? ਇਹ ਮੂੰਹ ਚੋਂ ਖੀਰੀ ਹੈ। ਮੂੰਹ ਚੋਂ ਖੀਰੀ ਹੈ, ਵਜ਼ਨ ਕਿੰਨਾ ਹੋ ਚੁੱਕਾ ਹੈ? ਵਜ਼ਨ ਹੋਣਾ ਹੈ ਕਮ ਅਜ਼ ਕਮ 3.5-4 ਤੱਕ ਇਹਦਾ ਤੁਸੀਂ ਵਜ਼ਨ ਦੱਸ ਰਹੇ ਹੋ। ਗਾਹਕਾਂ ਕੋਲ ਡਿਮਾਂਡ ਕਿੰਨੀ ਕਰ ਰਹੇ ਹੋ? ਡਿਮਾਂਡ 85 ਕਰ ਰਹੇ ਹਾਂ, 75 ਦੀ ਵੇਚਣੀ ਤੇ ਆਖਰੀ ਰੇਟ 75 ਹੈ ਜੀ? ਜੀ ਆਖਰੀ ਰੇਟ ਜੀ ਸਾਡੇ ਭਰਾ ਨੇ 100 ਵੀ ਨਹੀਂ ਕਰਨਾ ਜੀ। ਬਿਲਕੁਲ ਠੀਕ ਹੋ ਗਿਆ, ਅੱਛੀ ਗੱਲ ਹੈ, ਤੁਸੀਂ ਫਾਈਨਲ ਰੇਟ ਤੇ ਪੱਕਾ ਰੇਟ ਦੱਸ ਦਿਆ। ਅੱਗੇ ਆ ਕੇ ਬਸੀਤ ਜਿਹੜੇ ਜਾਨਵਰ ਤੁਹਾਡੇ ਖੜੇ ਨੇ ਉਹਨਾਂ ਦੇ ਬਾਰੇ ਵੀ ਸਾਡੇ ਭਰਾਵਾਂ ਨੂੰ ਦੱਸ ਦਿਓ। ਅੱਛਾ ਜੀ, ਇਹਨਾਂ ਦੇ ਬਾਰੇ ਅਗਰ ਗੱਲ ਕੀਤੀ ਜਾਵੇ ਜੀ, ਤੇ ਇਹ ਚੋਟੀਆਂ ਬਰਾਬਰ ਵਜ਼ਨ ਦੀਆਂ ਨੇ? ਦੋ ਦੀ ਅਸੀਂ ਗੱਲ ਕਰਦੇ ਹਾਂ, ਜਿਹੜੀ ਦੋ ਸਾਡੇ ਸਾਹਮਣੇ ਖੜੀਆਂ ਨੇ, ਕੀ ਵਜ਼ਨ ਹੈ ਇਹਨਾਂ ਦਾ? ਇਹ ਜਨਾਬ ਦੇ ਲਈ 100-100 ਕਿਲੋ ਪੱਕੀਆਂ ਹੋਣੀਆਂ ਨੇ, 2.5-2.5 ਮਣ। 2.5-2.5 ਮਣ, ਤੁਸੀਂ ਗੋਸ਼ਤ ਦੀ ਗੱਲ ਕਰ ਰਹੇ ਹੋ? ਬਿਲਕੁਲ ਜੀ ਜੀ, ਠੀਕ ਹੋ ਗਿਆ। ਤੇ ਇਹਦੀ ਡਿਮਾਂਡ ਕਿੰਨੀ ਕਰ ਰਹੇ ਹੋ? ਡਿਮਾਂਡ ਅਸੀਂ ਕਰ ਰਹੇ ਹਾਂ ਸਾਹਿਬ ਜੀ 65, ਇਹ ਕੱਟੀਆਂ ਸਾਡੀਆਂ 55-57 ਦੀਆਂ ਵੇਖ ਸਕਦੀਆਂ ਨੇ ਸਕੂਨ ਨਾਲ। ਸਕੂਨ ਨਾਲ ਸੇਲ ਹੋ ਸਕਦੀਆਂ ਨੇ ਫੁੱਲ? ਤੁਸੀਂ ਰਿਆਇਤ ਕਰਕੇ ਰੇਟ ਤੁਸੀਂ 55 ਸਾਨੂੰ ਅਨਾਊਂਸ ਕਰਤਾ। ਅਗਰ ਕੋਈ ਦੋਸਤ ਇਸ ਰੇਟ ਤੇ ਐਗਰੀ ਹੋਵੇ? ਕਿਉਂਕਿ ਇਹ ਗੱਲ ਤੁਸੀਂ ਨੈਟ ਤੇ ਚਾੜਨੀ ਹੈ ਜੀ ਜੀ, ਸਾਨੂੰ ਅਸੀਂ ਤਾਂ ਪਤਾ ਹੈ, ਅਸਾਂ ਤੁਹਾਡੇ ਨਾਲ ਗਲਤ ਮੁੱਲ ਕਰੀਏ, ਸਾਨੂੰ ਕਿਸੇ ਨੇ ਪੁੱਛਣਾ ਨਹੀਂ, ਸਾਨੂੰ ਕਿਸੇ ਨੇ ਫੋਨ ਨਹੀਂ ਕਰਨਾ। ਬਿਲਕੁਲ ਜੀ। ਦੂਸਰੀ ਗੱਲ ਕਿ ਅਸੀਂ ਤੁਹਾਨੂੰ ਆਪਣਾ ਫੋਨ ਨੰਬਰ ਦੇਵਾਂਗੇ ਜੀ ਜੀ, ਬਿਲਕੁਲ। ਉੱਥੇ ਸਾਡੇ ਕੋਲੋਂ 2-4-8-10 ਛੋਟੀਆਂ ਨੀਲੀ ਦੀਆਂ ਕਟੀਆਂ ਜੀ ਜੀ ਸਪੈਸ਼ਲ ਸਾਡੇ ਆਸ, ਅਸੀਂ ਲੁੱਡਣ ਮੰਡੀ ਦੇ ਹਾਂ, ਮਕਾਮੀ ਦਰਬਾਰ ਕਰੀਮ ਸ਼ਾਹ ਸਾਡਾ ਨਾਲ ਨਜ਼ਦੀਕ ਘਰ ਹੈ, ਸਿਆਲਕੋਟ 'ਚੋਂ ਕੱਟੀਆਂ ਲੈ ਕੇ ਆਉਂਦੇ ਹਾਂ। ਆਪਣੀਆਂ ਮੱਝਾਂ 4-4-5-5 ਲੱਖ ਦੀਆਂ ਜਿਹੜੀਆਂ ਵਿਕ ਕੇ ਇੱਥੋਂ ਜਾ ਰਹੀਆਂ ਨਾ ਸਿਆਲਕੋਟ ਦੀ, ਉਹਨਾਂ ਦੀਆਂ ਅਸੀਂ ਕੱਟੀਆਂ ਲਿਆਉਂਦੇ ਹਾਂ ਮੁਖਤਲਿਫ ਮੁੱਲਾਂ ਦੀਆਂ ਨੇ, ਜ਼ਬਰਦਸਤ ਸੋਹਣੀ ਇਕੱਲੀ ਇਕੱਲੀ ਕੱਟੀ ਔਰ ਸਾਫ਼ ਸੁਥਰਾ ਗੁੱਲ। ਇੱਕ ਚੀਜ਼ ਦੀ ਪਹਿਚਾਣ ਕਰਿਆ ਕਰੋ ਜੀ ਜੀ, ਅੱਖ ਜੀ ਜੀ, ਪੁੱਠਾ ਹਾਂਜੀ, ਥੱਲਾ ਜੀ ਜੀ, ਚਮੜੀ ਚਮੜੀ, ਇਹਨਾਂ ਚੀਜ਼ਾਂ ਦੀ ਪਹਿਚਾਣ ਕਰੋ, ਫਿਰ ਉਹ ਨੀਲੀ ਦੀ ਕੱਟੀ ਹੈ। ਬਿਲਕੁਲ ਜੀ, ਕਮਾਲ, ਫਰਮੀ ਕੱਟੀ ਤੇ ਲਾਗੇ ਨਹੀਂ ਲੱਗਣਾ ਜੀ ਜੀ, ਬੜੇ ਸਿੰਘਾਂ ਵਾਲੀਆਂ ਹਾਂਜੀ, ਪੁੱਠਾ ਕੋਈ ਨਾ ਹਾਂਜੀ, ਥੱਲੋਂ 4-4 ਇਕੱਠੇ, ਜਾਂ ਥੱਲਾ ਨਹੀਂ ਬਣਨਾ ਜੀ ਜੀ, ਤੇ ਫਿਰ ਇਹਨਾਂ ਦਾ ਮੁੱਲ ਕਿੱਥੇ ਪੈਣਾ ਹੈ? ਮੁੱਲ ਕਿੱਥੇ ਹੋਣਾ ਜੀ? ਦੁੱਧ ਕਿੰਨਾ, ਕਿਸ ਤਰ੍ਹਾਂ ਨਾਲ ਐਵਰੇਜ ਪੂਰੀ ਹੋ ਸਕਦੀ ਹੈ ਜੀ? ਇਹ ਚੀਜ਼ਾਂ ਨਿਸ਼ਾਨੀਆਂ ਨੇ ਨੀਲੀ ਦੀਆਂ ਚੋਟੀਆਂ ਦੀ, ਜਿਹੜਾ ਸਾਡੇ ਭਰਾ ਐਕਸਪਰਟ ਨੇ ਤੁਹਾਡੇ ਨਾਲ ਇਹ ਚੀਜ਼ਾਂ ਸ਼ੇਅਰ ਕਰ ਰਹੇ ਨੇ, ਇਹਨਾਂ ਚੀਜ਼ਾਂ ਨੂੰ ਤੁਸੀਂ ਫਾਇਦਾ ਉਠਾ ਸਕਦੇ ਹੋ। ਰੇਟਾਂ ਦੇ ਬਾਰੇ ਅਸੀਂ ਅੱਗੇ ਜਾ ਕੇ ਗੱਲ ਕਰਨੇ ਆ, 3-4 ਨੰਬਰ ਦੀ ਜਿਹੜੀ ਚੋਟੀ ਖੜੀ ਹੈ ਇਹ ਇਹਦੇ ਬਾਰੇ ਕੀ ਕਹਿੰਦੇ ਹੋ? ਵਜ਼ਨ ਕਿੰਨਾ ਤੇ ਰੇਟ? ਇਹਦਾ ਵੀ ਕਮ ਅਜ਼ ਕਮ ਵਜ਼ਨ ਤੋਂ ਉਸ ਦੇ ਨਾਲੋਂ ਕੁਛ 5 ਕਿਲੋ ਘੱਟ ਸਕਦਾ ਜੀ ਜੀ, ਤੇ ਲੇਕਿਨ ਡਿਮਾਂਡ ਇੱਕ ਹੀ ਹੈ। ਹਾਂ, 2-4 ਹਜ਼ਾਰ ਫਿਰ ਵੀ ਸੌਦੇ ਕਰਨ ਲੱਗਿਆ ਅਸੀਂ ਲੈਸ ਕਰ ਸਕਦੇ ਹਾਂ। ਠੀਕ ਹੋ ਗਿਆ, ਅੱਗੇ ਜਾ ਕੇ ਹੱਥ ਲਾ ਕੇ ਚੈੱਕ ਕਰਵਾਉਂਦੇ ਜਾਓ, ਰੇਟ ਦੇ ਬਾਰੇ ਸਾਨੂੰ ਪਤਾ ਚੱਲ ਸਕੇ ਕਿਹੜੀ ਚੋਟੀ ਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ। ਇਹਨਾਂ ਦੀ ਗੱਲ ਕਰ ਰਹੇ ਹੋ 55-55, ਅੱਗੇ ਜਾ ਕੇ ਇਹਦੀ ਗੱਲ ਕੀਤੀ ਜਾਵੇ ਜੀ? ਇਸ ਤੋਂ ਬਾਅਦ ਇਹ ਇਸ ਦਾ ਵੀ ਅਸੀਂ 55 ਮੰਗ ਰਹੇ ਹਾਂ, ਲੇਕਿਨ 45-47 ਦੀ ਇਹ ਵੀ ਖਰੀਦ ਹੋ ਸਕਦੀ ਹੈ। 45 ਤੱਕ ਸਾਡੇ ਭਰਾ ਨੇ ਆਖਰੀ ਰੇਟ ਅਨਾਊਂਸ ਕਰਤਾ। ਅੱਗੇ ਜਾ ਕੇ ਜੀ ਜੀ ਸਾਹਮਣੇ ਖੜੀ ਹੈ, ਉਹਦੇ ਬਾਰੇ ਕੀ ਕਹਿੰਦੇ ਹੋ? ਉਹ ਅਗਲਾ ਕੱਟਾ, ਉਹ ਕੱਟਾ ਜੀ, ਇਹ ਬੜੇ ਸਿੰਘਾਂ ਵਾਲਾ ਜਿਹਨਾਂ ਦੇ ਸਿੰਘਾਂ 'ਤੇ ਤੇਲ ਨਹੀਂ ਲੱਗਾ, ਉਹ ਕੱਟਾ ਇਸ ਦੇ ਨਾਲ ਨਜ਼ਦੀਕ ਅੱਗੇ 4 ਕੱਟੀਆਂ ਖੜੋਦੀਆਂ ਨੇ, ਉਹਨਾਂ ਦੀ ਇੱਕ ਡਿਮਾਂਡ ਹੈ, ਆਹ ਵੇ ਛੋਟੀ ਕੱਢ ਕੇ ਤਿੰਨਾਂ ਦੀ ਇੱਕ ਡਿਮਾਂਡ। ਉਹਨਾਂ ਦੀ ਕਿੰਨੀ ਡਿਮਾਂਡ ਹੈ? ਉਹ ਤਕਰੀਬਨ ਅਸਾਂ 52-52 ਮੰਗ ਰਹੇ ਹਾਂ, ਉਹ ਵੀ 42-40, 42-43 ਦੀ ਵੇਖ ਸਕਦੀਆਂ ਨੇ। ਉਹ ਪਰਲੀ ਕੱਟੀ ਦਾ ਸਾਡਾ ਮੁੱਲ ਇਸ ਟਾਈਮ ਮੌਜੂਦ ਹੈ, ਗਾਹਕ ਸਾਡੇ ਸਿਰ 'ਤੇ ਆ, ਤਕਰੀਬਨ 50 ਦੀ ਕਰੀਬ ਵਿਕਣ ਲੱਗੀ ਹੈ। ਅੱਛਾ ਜੀ, ਉਹ ਵੀ ਪਿਓਰ ਨੀਲੀ ਦੀ ਕੱਟੀ ਹੈ, ਮਾਸ਼ਾਅੱਲਾ ਸਾਹਿਬ, ਪਿਓਰ ਨੀਲੀ ਦੀ ਕੱਟੀ ਹੈ ਜੀ। ਅੱਗੇ ਚੈੱਕ ਕਰਵਾ ਦਿਓ, ਜਿਹਨੇ ਮੂੰਹ ਅੱਗੇ ਉੱਤੇ ਕੀਤਾ ਹੋਇਆ ਜੀ, ਉਹਦਾ ਪਤਾ ਚੱਲ ਸਕੇ ਸਾਡੇ ਦੋਸਤਾਂ ਨੂੰ ਉਹਦੀ ਗੱਲ ਹੋ ਰਹੀ ਹੈ। ਕਿੰਨੀ ਡਿਮਾਂਡ ਤੁਸੀਂ ਤੇ ਆਖਰੀ ਰੇਟ ਕਿੰਨਾ ਕੀਤਾ ਜੀ? ਅਸਾਂ ਜੀ ਉਹ ਆਖਰੀ ਇੱਕ ਗੱਡ 50 ਕਿਹਾ ਬਾਈ ਨੂੰ ਜੀ ਜੀ, ਉਹ 48-47 ਲਾ ਕੇ ਟੁਰ ਗਿਆ। ਉਹ ਜਿਹੜਾ ਪਰਲੇ ਪਾਸੇ ਬਾਈ ਛਾਪਰ ਵਾਲਾ ਖੜਾ, ਉਸਦੇ ਨਾਲ ਜਿਹੜੀ ਮਗਰ ਕੱਟੀ ਖੜੀ ਹੈ ਜੀ ਜੀ, ਛੋਟੀ ਸਿੰਘ ਵਾਲੀ ਬਰੀਕ ਚਿੱਟੀ ਅੱਖ ਜੀ ਜੀ, ਬਿਲਕੁਲ ਜੀ, ਠੀਕ ਹੋ ਗਿਆ। ਆਖਿਰ ਤੇ 2 ਨਗ ਰਹਿ ਗਏ ਜਿਹੜੇ ਸਾਹਮਣੇ ਖੜੇ ਨੇ, ਤੇ ਉਹ ਮੂੰਹ ਚੁੱਕੀ ਨੇ? ਉਹ ਮੂੰਹ ਜੋ ਸਾਰੀਆਂ ਖੀਰੀਆਂ ਨੇ, ਅਸਾਂ ਦੁੰਦੀ ਕੱਟੀ ਐਡੇ ਕੱਦ ਦੀ ਇੰਨੇ ਵਜ਼ਨ ਦੀ ਮੰਡੀ 'ਚ ਕਦੇ ਨਹੀਂ ਪਾਈ। ਬਿਲਕੁਲ, ਕਿਉਂਕਿ ਫਿਰ ਉਹਨੇ ਮੱਝ ਨਹੀਂ ਬਣਨਾ ਜੀ ਜੀ, ਬਿਲਕੁਲ। ਇਹ ਸਾਡੇ ਕੋਲ ਪਿਓਰ ਨੀਲੀ ਦੀਆਂ ਕੱਟੀਆਂ ਨੇ ਤੇ ਖੀਰੀਆਂ ਨੇ, ਖੀਰੀਆਂ ਸਾਫ਼ ਸੁਥਰੀਆਂ, ਸਹੀ ਹੋ ਗਈ। ਇਹਦੇ ਵਿੱਚ ਸਾਡੇ ਕੋਲ ਇੱਕ ਕਾਫੀ ਅਨਮੋਲ ਤੋਹਫਾ ਆ, ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਜੀ ਜੀ, ਜਿਹੜੀ ਬੋਲੀ ਹੈ ਚਿੱਟੀ ਅੱਖ ਵਾਲੀ ਬਰੀਕ ਸਿੰਘੀ ਹੈ, ਬਾਈ ਕੈਮਰਾਮੈਨ ਦੇ ਸਾਹਮਣੇ ਜੀ ਜੀ, ਬਿਲਕੁਲ ਉਹ ਨਜ਼ਰ ਆ ਰਹੀ ਜੀ, ਬਿਲਕੁਲ। ਸਾਡੇ ਕੋਲ ਬਹੁਤ ਅੱਛੀ ਕੱਟੀ ਔਰ ਨੰਬਰ 1 ਕੱਟੀ ਹੈ ਜੀ। ਇਹ ਕੱਟੀ ਜ਼ਰਾ ਚੈੱਕ ਕਰਵਾ ਦਿਓ, ਜਿਹੜੀ ਤੁਸੀਂ ਫੜੀ ਹੋਈ ਇਹਦੇ ਬਾਰੇ ਗੱਲ ਹੋ ਰਹੀ ਹੈ, ਇਹ ਵਾਲੀ ਜਿਹੜੀ ਤੁਸੀਂ ਹੱਥ ਰੱਖਿਆ ਹੋਇਆ। ਅੱਛਾ, ਇਹ ਤੁਸੀਂ ਇਹਦੇ ਬਾਰੇ ਅਗਰ ਗੱਲ ਕੀਤੀ ਜਾਵੇ ਤਾਂ ਇਹਦਾ ਵਜ਼ਨ ਕਿੰਨਾ ਹੋਣਾ? ਇਹਦਾ ਵਜ਼ਨ ਹੋਣਾ ਕਿ ਆਪਣੀ ਇੱਕ ਵਾਰੀ ਫੋਟੋ ਬਣੀ ਹੈ ਉਸ ਦੀ, ਦੁਬਾਰਾ ਫਿਰ ਗੱਲ ਕਰ ਲੈਣੇ, 85 ਅਸਾਂ ਮੰਗਦੇ ਪਏ ਹਾਂ ਜੀ, 75 ਦੀ ਸੇਲ ਕਰਨੀ। ਫਰੰਟ ਤੇ ਆ ਕੇ ਚੈੱਕ ਕਰਵਾ ਦਿਓ, ਜੋ ਮੂੰਹ ਵਾਲੀ ਸਾਈਡ ਤੋਂ ਵੀ ਸਾਡੇ ਦੋਸਤਾਂ ਨੂੰ ਪਤਾ ਚੱਲ ਸਕੇ ਕਿ ਕਿਹੜੀ ਚੋਟੀ ਦੇ ਬਾਰੇ ਗੱਲ ਹੋ ਰਹੀ ਹੈ ਸਾਡੀ। ਅੱਛਾ, ਇਹਦੀ ਤੁਸੀਂ ਆਖਰੀ ਰੇਟ ਕਿੰਨਾ ਕਰਦੇ ਹੋ? ਆਖਰੀ ਰੇਟ 85 ਕਰਕੇ ਤੇ ਫਿਰ 75 ਦੀ ਵੇਚਣੀ, ਤੁਹਾਡੇ ਨਾਲ ਤਾਂ ਸ਼ਾਰਟਕਟ ਗੱਲ ਕਰ ਰਹੇ ਹਾਂ। ਬਿਲਕੁਲ ਬਿਲਕੁਲ, ਅੱਛੀ ਬਾਤ। ਜਿਹੜਾ ਵੀ ਗਾਹਕ ਆਇਆ ਉਸ ਨੂੰ ਅਸੀਂ 85 ਕਹਿਣਾ, ਫਿਰ 83 ਕਹਿਣਾ, ਫਿਰ 80 ਕਹਿਣਾ, ਵੇਚਣੀ 75। ਬਿਲਕੁਲ।
ਮਤਲਬ ਤੁਸੀਂ 73 ਤੱਕ ਸਾਡਾ ਕੋਈ ਦੋਸਤ ਤੁਹਾਡੇ ਨਾਲ ਰਾਬਤਾ ਕਰੇ 73 ਤੱਕ ਤੁਹਾਡਾ ਹੈ ਕਿ ਤੁਸੀਂ ਕਰ ਸਕਦੇ ਹੋ ਸਾਨੂੰ ਆਪਣਾ ਫੋਨ ਨੰਬਰ ਦੇਵਾਂਗੇ ਸਾਡੇ ਨਾਲ ਦੁਬਾਰਾ WhatsApp ਤੇ ਗੱਲ ਕਰ ਸਕਦੇ ਹੋ ਬਿਲਕੁਲ ਤੁਸੀਂ ਆਪਣਾ ਮੋਬਾਈਲ ਨੰਬਰ ਸਾਡੇ ਦੋਸਤਾਂ ਨਾਲ ਸ਼ੇਅਰ ਕਰੋ ਜਿੰਨੇ ਮਰਜ਼ੀ ਕਰ ਸਕਦੇ ਜੀ ਜੀ ਬਿਲਕੁਲ 0303-6562-111 ਮੁਸ਼ਤਾਕ ਮੇਰਾ ਨਾਂ ਹੈ ਡਾਕਖਾਨਾ ਲੁੱਡਣ ਦੇ ਅਸਾਂ ਰਹਿਸ਼ੀ ਹਾਂ ਜੀ ਜੀ 55KB ਸਾਡਾ ਪਿੰਡ ਹੈ 55KB ਇਹਨਾਂ ਭਾਈਆਂ ਦੀ ਰਿਹਾਇਸ਼ ਹੈ ਅਗਰ ਇਹਨਾਂ ਦੀ ਜੋਟੀਆਂ ਅਤੇ ਰੇਟ ਪਸੰਦ ਹੋਣ ਨੰਬਰ ਤੁਹਾਡੀ ਸਕਰੀਨ 'ਤੇ ਪਹਿਲੇ ਵੀ ਆ ਚੁੱਕਾ ਉਸ ਨੰਬਰ 'ਤੇ ਰਾਬਤਾ ਕਰਕੇ ਤੁਸੀਂ ਇਹਨਾਂ ਕੋਲ ਖਰੀਦਦਾਰੀ ਕਰ ਸਕਦੇ ਹੋ ਅੱਛਾ ਕਿਸੇ ਦੋਸਤ ਨੂੰ ਇਕੱਠੇ ਚਾਹੀਦੇ ਹੋ ਅਤੇ ਤੁਸੀਂ ਤੁਹਾਡੇ ਉਹ ਵੀ ਖਰੀਦਦਾਰੀ ਕਰਕੇ ਦੇ ਸਕਦੇ ਜੀ ਅਸਾਂ ਖਰੀਦਦਾਰੀ ਬਿਲਕੁਲ ਕਰਕੇ ਦੇ ਸਕਦੇ ਹਾਂ ਹੇਕ ਸਾਡੇ ਕੋਲ ਕੱਟਾ ਮੌਜੂਦ ਵੀ ਖਲੋਦਾ ਜੀ ਜੀ ਇਸ ਦੇ ਨਾਲ ਦੇ ਅਸਾਂ 5-5, 10-10 ਲੈ ਆਉਂਦੇ ਹਾਂ ਫਿਰ ਸਾਨੂੰ ਮਸਲਾ ਬਣ ਜਾਂਦਾ ਫਿਰ ਕੱਟੀਆਂ ਦੇਰ ਵੀ ਆਉਣਾ ਫਿਰ ਕੱਟੀਆਂ ਦੇਰ ਵੀ ਜਾਣਾ ਜੀ ਜੀ ਬਿਲਕੁਲ ਉਹਦਾ ਕਰਕੇ ਫਿਰ ਅਸਾਂ ਸਿਰਫ ਕੱਟੀਆਂ ਲੈ ਆਉਂਦੇ ਹਾਂ ਬੰਦੇ ਹਾਂ ਦੋ ਫਿਰ ਉੱਧਰ ਜਾਈਏ ਫਿਰ ਇੱਧਰ ਦਾ ਸਿਸਟਮ ਨਹੀਂ ਚੱਲਦਾ ਬਿਲਕੁਲ ਜੀ ਆਖੋ ਤਾਂ ਤੁਹਾਡੇ ਵਾਸਤੇ ਅਸਾਂ 10 ਆਖੋ 15 ਆਖੋ 20 ਆਖੋ ਕੋਈ ਮੁਸ਼ਕਿਲ ਨਹੀਂ ਬਿਲਕੁਲ ਜੀ ਇਹ ਚੀਜ਼ਾਂ ਕਲੀਅਰ ਹੋ ਚੁੱਕੀਆਂ ਨੇ ਅਗਰ ਕਿਸੇ ਦੋਸਤ ਨੂੰ ਕੱਟੇ ਚਾਹੀਦੇ ਹੋਵੇ ਤਾਂ ਇਹਨਾਂ ਦੇ ਨੰਬਰ 'ਤੇ ਰਾਬਤਾ ਕਰਦੇ ਪਹਿਲੇ ਆਪਣੀ ਡਿਮਾਂਡ ਦੱਸ ਦਿਓ ਫੀਲਡ ਦੇ ਵਿੱਚੋਂ ਖਰੀਦਦਾਰੀ ਕਰਕੇ ਤੁਹਾਡੀ ਰਿਕੁਆਇਰਮੈਂਟ ਪੂਰੀ ਕਰ ਸਕਦੇ ਨੇ ਠੀਕ ਹੈ ਜੀ ਅੱਲਾਹ ਹਾਫਿਜ਼।